सत श्री अकाल दोस्तों, कुलविंदर सिंह कंग तुहाडे सामने एक होर शख्सियत दे नाल साडे नाल बैठे ने 30 साल दे साहिल। दोस्तों जदों किसी बंदे नूं कोई तकलीफ नहीं हुंदी, कोई मेरे वर्ग अपने आप नूं बहुत फिट समझदा है तो वह कहिंदा है वी मैं क्यों किसी डॉक्टर कोल जावां, मैनूं की लोड़ पई है, मैं तां बस फिट हाँ, सैर करदा हां, जो भी है मेरा खाना पीना मैनूं नहीं लगदा। पर एनएच ही बंदे को पता नहीं लगता कदों उहदा वजन वधना शुरू हो जाता है, जदों भार वाधू हो जाता है, जदों शरीर च दिक्कत आने लग जाती है, तुरन फिरन च दिक्कत आदि है, उदों फिर डॉक्टर रब का दूसरा रूप बन के ऐसे बंदियां वास्ते ऐसे बीबियां वास्ते एक नवी जिंदगी उन्होंने प्रदान करते हैं। डॉक्टर अमित सूद साहब जेडे कि गोल्ड मैडलिस्ट ने और बॉम्बे तो ट्रेन हुए ने और उन्होंने कई कई लोगों एक नवी जिंदगी प्रदान की है, उन्होंने एक ने साहिल साढ़े नाल बैठे ने। साहिल सत श्री अकाल, नमस्कार। सत श्री अकाल जी। साहिल की हाल चाल है, पहले दसो। ठीक है, ठीक ठाक हो? बहुत वधिया जी। है बहुत वधिया जी, थोड़े ढिले बोल दे हो। नहीं सर, नहीं, बहुत वधिया। की करदे साहिल तुसी? कार स्पेयर पार्ट बिजनेस सर। कार स्पेयर पार्ट? हाँ जी। अच्छा अच्छा, फिर जिवें तुसी कार दे स्पेयर पार्ट रखते हो, डॉक्टर साहब स्पेयर पार्ट बदलते हैं बंदे। हाँ जी, हाँ जी। तो मैंने एक गल दसो भी तुहाडा भार पहला किन्ना सी और फिर हुण किन्ना हो गया, कदों तुहाडा ऑपरेशन होया और तुसी क्यों ऑपरेशन कराया? मेरा वेट सर 161 के जी सीगा पहला ऑपरेशन कराने तो पहले। एक क्विंटल 61 किलो? हाँ जी सर जी। 27 मई 2020 मेरा ऑपरेशन होया जी, तो प्रेजेंट वेट 111 है सर। यानी कि 50 किलो वेट तुहाडा घट गया? 50 किलो वेट घट गया। 7-8 महीनों च 50 किलो वेट इन्हां दा घटिया, होर अगे घटदा जा रहा है, इन्हां दी पूरी कोशिश है। दोस्तों इन्हां दा मिनी गैस्ट्रिक बाईपास का ऑपरेशन होया 27 मई लॉकडाउन खुलने तो बाद, और फिर डॉक्टर साहब ने इन्हां दे जिहड़े शरीर च लॉकडाउन होया ऐसी कई सालों का वाधू भार सीगा वो लॉकडाउन खोल लिया और अज देखो तुहाडे सामने फिट होकर बैठे ने। की तकलीफा सन साहिल तुहानू कद पहला ऑपरेशन तो पहला? मेरे पैरों ते जख्म सीगे सर। अच्छा, ते चलन फिरन च भी बहुत दिक्कत सीगी, मेरे को काम नहीं हुंदा सी, आपदा जो कारोबार कर रहे हैं मैं नहीं हो हुंदा नहीं सीगा काम भी, दिक्कत सीगी मेरे को, कहना मतलब भी शू भी नहीं पेंदे सीगे पैरों के, इन्ने भी ज़्यादा दिक्कत सीगी जी मेरे, तो हुण इस करके बहुत वधिया हैगा जी, सारे जख्म वगैरह ठीक ने, हुण काम भी आप करदा दुकान ते जी। अच्छा, अगे नहीं सी कुछ भी, समान भी नेड़े चक के चीज़ भी फड़ाउणी औखी लगती सीगी, पर हुण सारा काम कर रहे हैं जी। देखो जदों इन्ना भार होवे उह भार पैरों ते भी पैंदा, गोडियां ते भी पैंदा, और इस भार नाल होर प्रॉब्लम्स भी आउंदियां, वाधू भार कोई चंगी गल नहीं, बीमारियों का एक घर है। तो इस तो अलावा सह भी तो सह भी बहुत चढ़ता सीगा जी, कोई जिवें कोई पौड़ियां वगैरह भी नहीं चढ़िया जांदियां सीगियां, कोई तुरना भी थोड़ा भी तुरता सीगा, थक जांदा सी छेती जी, तो पर हुण कोई भी दिक्कत नहीं, बहुत वधिया हैगा जी, बहुत फर्क पै गया अगे नालों, तो हुण तक सारा काम कार आप करीदा हैगा दुकान पर भी जिहड़ा हैगा, अगे नहीं सी हुंदा, कुछ भी नहीं सी हुंदा जी। आ देखो पिछे ये हैगे, इन्होंने भी जो अपना डॉक्टर अमित सूद साहब ने इन्हों एक नवी जिंदगी दी जिवें साहिल ने दी। तो साहिल एक गल दसो भी तुसी शादीशुदा भी हो, जो तुहाडा इन्ना भार सीगा ते तुहाडे मिसेजदार परिवार के बाकी लोगों का की रिएक्शन सीगा, कुछ कहिंदे सी भी कुछ करो? हाँ जी, कहिंदे तो सारे सीगे जी, भी पापा ने भी कहना भी कोई भाई भी आपके शरीर वास्ते करो, पर जो को खाना पीना भी कोई गलत नहीं सीगा जी मेरा, तो ये गल तो भी घरदियां तो पता होंगी, बाहर तो नहीं पता होंगी, कि घरदियां तो पता ही होंगे भी की खाता की नहीं खाता, तो फिर उन्होंने बाबू जी ने सोचा भी भाई भी ये भी दिनों दिन वाधा ही जा रहा है भार जो है, फिर उन्होंने सोचा भी इस पास भी हाँ भाई भी तू ओपरेट करा के भी जी हैगी जिंदगी चलो तेरी सुधर जूगी। डॉक्टर अमित सूद साहब का तुम या पापा जी ने किवें पता लगे? वो सर साढ़े अपना भी जानकार से, हाँ जी जानकार से जी, उन्होंने ऑपरेशन कराया डॉक्टर साहब तो। अच्छा, अमित सूद जी तो। अच्छा, उन्होंने बाद चो असी एक बार मिले जो आके, फिर उन्होंने रिकमेंड किया जी भी उन्होंने भी होया है भी कोई दिक्कत नहीं, परेशानी नहीं, तकलीफ नहीं कोई भी, तो फिर असी
ਕਿਹਾ ਵੀ ਚਲੋ ਵੀ ਠੀਕ ਹੈ ਹਾਂਜੀ ਤੁਹਾਡੇ ਕੋਈ ਬਣ ਗਏ ਜਾਣਕਾਰ ਹੋਣਗੇ ਤੁਹਾਡੇ ਗੁਆਂਢੀ ਹੋਣਗੇ ਜਿਹਨਾਂ ਨੂੰ ਤੁਸੀਂ ਦੇਖਿਆ ਦੇਖੋ ਇਹਨਾਂ ਦਾ ਇੱਕਦਮ ਰੂਪ ਹੀ ਬਦਲ ਗਿਆ ਹੈ ਹਾਂਜੀ ਦਿਲ ਨੂੰ ਤਸੱਲੀ ਹੋਈ ਥੋੜ੍ਹੀ ਹਾਂਜੀ ਹਾਂਜੀ ਫਿਰ ਹੋਇਆ ਵੀ ਚਲੋ ਵੀ ਜ਼ਿੰਦਗੀ 'ਚ ਫਰਕ ਬਹੁਤ ਪੈ ਜੂਗਾ ਜੀ ਵੀ ਕਹਿਣ ਦਾ ਮਤਲਬ ਵੀ ਆਪਦਾ ਕੰਮ ਕਾਰ ਜਿਹੜਾ ਰੋਜ਼ ਕੰਮ ਕਰਨ ਵਾਲਾ ਕਰ ਉਹ ਨਹੀਂ ਕਰ ਸਕਦੇ ਆਪਾਂ ਤਾਂ ਫਿਰ ਉਹ ਕੁਛ ਨਾ ਕੁਛ ਸੋਚਣਾ ਜ਼ਰੂਰੀ ਸੀਗਾ ਅਤੇ ਉਹ ਫਿਰ ਚਲੋ ਬਹੁਤ ਫਰਕ ਪੈ ਗਿਆ ਫਾਇਦਾ ਹੋਇਆ ਜੀ ਬਹੁਤ ਉਹਨਾਂ ਨਾਲ ਹੁਣ 50 ਕਿਲੋ ਵੇਟ ਫਰਕ ਪੈ ਗਿਆ ਉਹਦੇ ਨਾਲ ਜੀ ਜਿਹਨਾਂ ਦਾ ਆਪਰੇਸ਼ਨ ਡਾਕਟਰ ਨੇ ਕੀਤਾ ਜਿਹਨਾਂ ਤੋਂ ਦੇਖ ਕੇ ਤੁਸੀਂ ਪ੍ਰਭਾਵਿਤ ਹੋਏ ਕਿ ਤੁਹਾਡੇ ਦੋਸਤ ਸੀਗੇ ਕੀ ਨਾਂ ਉਹਨਾਂ ਦਾ ਜੀ ਉਹਨਾਂ ਦਾ ਜੀ ਗੁਪਤਾ ਜੀ ਹੈ ਆਪਣਾ ਨੀਰਜ ਗੁਪਤਾ ਦੀ ਗੱਲ ਕਰ ਰਹੇ ਸੀ ਹਾਂਜੀ ਹਾਂਜੀ ਓਕੇ ਓਕੇ ਨੀਰਜ ਗੁਪਤਾ ਨੂੰ ਦੇਖ ਕੇ ਓਕੇ ਅਤੇ ਫਿਰ ਉਹਨਾਂ ਨੂੰ ਦੇਖ ਕੇ ਤੁਹਾਡਾ ਹੌਸਲਾ ਵਧਿਆ ਫਿਰ ਪਿਤਾ ਜੀ ਨੇ ਆ ਕੇ ਗੱਲਬਾਤ ਕੀਤੀ ਹੈ ਤੁਸੀਂ ਕੀਤੀ ਡਾਕਟਰ ਸਾਹਿਬ ਪਹਿਲਾਂ ਮੈਂ ਆਇਆ ਸੀਗਾ ਜੀ ਭਾਈ ਸਾਹਿਬ ਨਾਲ ਅਤੇ ਬਾਅਦ 'ਚ ਬਾਊ ਜੀ ਆਏ ਅਤੇ ਉਹਨਾਂ ਨੇ ਆ ਕੇ ਗੱਲਬਾਤ ਕੀਤੀ ਜੀ ਆਹੋ ਖਰਚਾ ਪਾਣੀ ਤਾਂ ਫਿਰ ਬਾਪੂ ਨੇ ਦੇਣਾ ਹੁੰਦਾ ਨਾ ਫਿਰ ਨਾਲੇ ਫਿਰ ਤਸੱਲੀ ਹੋ ਜਾਂਦੀ ਹਾਂਜੀ ਹਾਂਜੀ ਡਾਕਟਰ ਸਾਹਿਬ ਨਾਲ ਗੱਲ ਕਰਕੇ ਤੁਹਾਨੂੰ ਕਿੰਨੀ ਕੁ ਤਸੱਲੀ ਹੋਈ ਡਾਕਟਰ ਅਮਿਤ ਸੂਦ ਨਾਲ ਡਾਕਟਰ ਸਾਹਿਬ ਨੇ ਤਸੱਲੀ ਪਹਿਲਾਂ ਹੀ ਵੀ ਬਹੁਤ ਦਿੱਤੀ ਜੀ ਹਾਂਜੀ ਖੈਰ ਸਾਡਾ ਮਨ ਵੀ ਪਹਿਲਾਂ ਭਾਈ ਸਾਹਿਬ ਦਾ ਵੀ ਪਾਪਾ ਦਾ ਆਪਰੇਸ਼ਨ ਕਰਾਉਣ ਵੇਲੇ ਵੀ 4-5 ਸਾਲ ਅਸੀਂ ਰੁਕੇ ਰਹੇ ਅਸੀਂ ਉੱਥੇ ਆਪਣਾ ਦਰਾਹੇ ਵੀ ਪਤਾ ਕੀਤਾ ਜੀ ਉਹਦੇ ਬਾਰੇ ਅਤੇ ਪਰ ਭਾਈ ਸਾਹਿਬ ਨੇ ਕੋਈ ਆਪਣਾ ਇੰਟਰਨੈਟ 'ਤੇ ਕੋਈ ਸਰਚ ਕੀਤੀ ਵੀ ਉਹ ਕਹਿੰਦੇ ਵੀ ਮੰਨੇ ਨਹੀਂ ਵੀ ਇਹ 'ਚ ਵੀ ਲਾਈਫ ਰਿਸਕ ਹੈਗਾ ਜੀ ਉਹ ਕਹਿੰਦੇ ਪਰ ਫਿਰ ਜਦੋਂ ਆਪਣਾ ਤੁਹਾਨੂੰ ਦੱਸਿਆ ਵੀ ਜਿਹਨਾਂ ਤੋਂ ਕਰਾਇਆ ਉਹ ਫੈਮਿਲੀ ਦੇ ਵਿੱਚ ਕੋਈ ਗਾਂ ਦੀ ਗਾਂ ਲਿਆ ਚਲੇ ਸੀਗੇ ਅਤੇ ਉਹਨਾਂ ਨੇ ਵੀ ਤਸੱਲੀ ਦਿੱਤੀ ਫਿਰ ਪਾਪਾ ਦਾ ਕਰਵਾਇਆ ਸੀਗਾ ਅਤੇ ਇੱਥੇ ਵੀ ਜਦੋਂ ਜਿਹਨਾਂ ਨੇ ਕਰਵਾਇਆ ਹੈਗਾ ਜੀ ਸਾਡੇ ਰਿਸ਼ਤੇਦਾਰ ਹੈਗੇ ਜੀ ਇੱਥੇ ਆਪਣਾ ਜੀ ਆਪਣਾ ਨਿਊ ਟਾਊਨ ਦੇ ਵਿੱਚ ਇੱਧਰ ਉਹਨਾਂ ਨੇ ਵੀ ਕਰਵਾਇਆ ਕੋਈ ਫਿਰ ਤਸੱਲੀ ਹੋ ਗਈ ਤਸੱਲੀ ਹੋ ਗਈ ਵੀ ਹਾਂ ਵੀ ਠੀਕ ਹੈਗਾ ਅਤੇ ਫਿਰ ਉਸ ਅਤੇ ਅੰਦਰੋਂ ਸਰੀਰ ਹੌਲਾ ਫੀਲ ਕਰਦੇ ਹੁਣ ਪੂਰਾ ਹਾਂਜੀ ਹਾਂਜੀ ਬਹੁਤ ਫਰਕ ਹੈ ਜੀ ਮੈਂ ਤੁਹਾਨੂੰ ਦੱਸਿਆ ਸੀ ਵੀ ਅੱਗੇ ਤਾਂ ਕੋਈ ਵੀ ਕੰਮ ਕਰਨ ਜਾਣਾ ਵੀ ਕਹਿਣਾ ਵੀ ਚੱਲ ਯਾਰ ਛੱਡ ਬਾਅਦ 'ਚ ਕਰਦੇ ਹਾਂ ਹੁਣ ਕਈ ਦਿਨ ਪਹਿਲਾਂ ਕਰ ਹੀ ਆਈਏ ਨਵੇੜੇ ਆਈਏ ਕੰਮ ਫਿਰ ਦੇਖਦੇ ਕੋਈ ਨਹੀਂ ਬਹਿੰਦੇ ਆ ਕੇ ਤਾਂ ਜ਼ਿੰਦਗੀ 'ਚ ਇੱਕ ਬਹੁਤ ਚੇਂਜ ਆਇਆ ਤੁਹਾਡੇ ਫੀਲਿੰਗ ਹੁੰਦੀ ਤੁਹਾਨੂੰ ਹੁਣ ਹਾਂਜੀ ਹਾਂਜੀ ਵੀ ਐਵੇਂ ਭੁੱਲੇ ਰਹੇ ਇੰਨੀ ਦੇਰ ਤੱਕ ਸਹੀ ਗੱਲ ਹੈ ਜੀ ਬਿਲਕੁਲ ਸਹੀ ਗੱਲ ਹੈ ਭੁੱਲੇ ਰਹੇ ਪਹਿਲਾਂ ਤਾਂ ਹੁਣ ਜ਼ਿੰਦਗੀ ਅਸਲ ਜ਼ਿੰਦਗੀ ਦਾ ਸ਼ੁਰੂ ਹੋਣਾ ਹੀ ਹੈ ਕਹਿਣ ਦਾ ਮਤਲਬ ਜੀ ਅਤੇ ਮਿੰਨੀ ਗੈਸਟ੍ਰਿਕ ਬਾਈਪਾਸ ਦਾ ਇਹਨਾਂ ਦਾ ਓਪਰੇਸ਼ਨ ਹੋਇਆ ਹੋਰ ਜਿਹੜੇ ਵੀਰ ਛੋਟੇ ਵੀਰ ਭਰਾ ਜਿਹੜੇ ਇਸ ਬਿਮਾਰੀ ਨਾਲ ਗ੍ਰਸਤ ਹੈਗੇ ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕੀ ਕਹਿਣਾ ਚਾਹੁੰਦੇ ਹੋ ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਡਾਕਟਰ ਸਾਹਿਬ ਬਹੁਤ ਕਹਿਣ ਦਾ ਮਤਲਬ ਵੀ ਫਰੈਂਡਲੀ ਨੇਚਰ ਹੈ ਜੀ ਅਤੇ ਬਹੁਤ ਓਪਰੇਸ਼ਨ ਕਰ ਚੁੱਕੇ ਨੇ ਆਪਣਾ ਕਾਫੀ ਓਪਰੇਸ਼ਨ ਕਰ ਚੁੱਕੇ ਨੇ ਅਤੇ ਜਿਨ੍ਹਾਂ ਨੂੰ ਵੀ ਕੋਈ ਦਿੱਕਤ ਹੈਗੀ ਹੈ ਜੀ ਜ਼ਰੂਰ ਆ ਕੇ ਮਿਲਣ ਇੱਕ ਵਾਰੀ ਰਹਿ ਲੈਣ ਆਪਦਾ ਅਤੇ ਮੇਰੀ ਜ਼ਿੰਦਗੀ ਤਾਂ ਬਹੁਤ ਬਦਲ ਗਈ ਜੀ ਅੱਗੇ ਨਾਲੋਂ ਅਤੇ ਹੋਪ ਹੈ ਜੀ ਵੀ ਜੇ ਕੋਈ ਵੀ ਟਰਾਈ ਕਰਾਂਗੇ ਤਾਂ ਤੁਹਾਡੀ ਵੀ ਬਦਲ ਸਕਦੀ ਹੈ ਜੀ ਅਤੇ ਓਪਰੇਸ਼ਨ ਤੋਂ ਬਾਅਦ ਵੀ ਡਾਕਟਰ ਸਾਹਿਬ ਹੁਣੀ ਤੁਹਾਨੂੰ 6-7 ਮਹੀਨੇ ਹੋਰ ਟੱਚ 'ਚ ਇਹਨਾਂ ਦਾ ਪੂਰਾ ਸਟਾਫ ਬਿਲਕੁਲ ਟੱਚ 'ਚ ਜੀ ਫੋਨ ਆਉਂਦਾ ਰਹਿੰਦਾ ਜੀ ਕਿਸੇ ਵੇਲੇ ਵੀ ਕੋਈ ਦਿੱਕਤ ਪਰੇਸ਼ਾਨੀ ਮੈਂ ਵੀ ਇੱਥੇ ਆ ਕੇ ਕਿਸੇ ਵੇਲੇ ਮਿਲਦਾ ਮੈਂ ਡਾਕਟਰ ਸਾਹਿਬ ਮਿਲਦੇ ਆ ਜੀ ਅਤੇ ਡਾਈਟੀਸ਼ੀਅਨ ਵੀ ਜਦੋਂ ਕੋਈ ਡਾਕਟਰ ਸਾਹਿਬ ਨਹੀਂ ਹੁੰਦੇ ਗੇ ਕੋਈ ਵੀ ਦਿੱਕਤ ਹੈਗੀ ਹੈ ਕੋਈ ਡਾਈਟੀਸ਼ੀਅਨ ਵੀ ਆਨਸਰ ਕਰਦੇ ਜੀ ਕੋਈ ਦਿੱਕਤ ਹੁੰਦੀ ਹੈ ਡਾਕਟਰ ਸਾਹਿਬ ਨਾਲ ਗੱਲਬਾਤ ਕਰਕੇ ਵੀ ਦੱਸਦੇ ਹੈ ਖੈਰ ਦਿੱਕਤ ਕੋਈ ਮੈਨੂੰ ਹੋਈ ਵੀ ਨਹੀਂ ਜੀ ਅਤੇ ਡਾਈਟੀਸ਼ੀਅਨ ਦਾ ਫੋਨ ਆਉਂਦਾ ਰਹਿੰਦਾ ਜੀ ਮੈਨੂੰ ਜੀ ਅਤੇ ਪੁੱਛਦੇ ਰਹਿੰਦੇ ਨੇ ਖਾਣ ਪੀਣ ਦਾ ਵੀ ਦੱਸਦੇ ਰਹਿੰਦੇ ਨੇ ਅਤੇ ਕੋਈ ਆਪਣਾ ਜਿਹੜੀ ਮਲਟੀ ਵਿਟਾਮਿਨ ਚੱਲਦੇ ਉਹਦੇ ਬਾਰੇ ਵੀ ਕੋਈ ਗੱਲਬਾਤ ਕਰਦੇ ਰਹਿੰਦੇ ਨੇ ਅਤੇ ਹੁਣ ਫੰਕਸ਼ਨਾਂ 'ਚ ਵੀ ਤੁਸੀਂ ਬੜੀ ਖੁਸ਼ੀ ਖੁਸ਼ੀ ਭਾਗ ਲੈਂਦੇ ਹੋ ਵਿਆਹ ਸ਼ਾਦੀਆਂ ਜਾਂਦੇ ਹੋ ਗਏ ਹੁਣ ਤਾਂ ਬਿਲਕੁਲ ਜਾਂਦੇ ਸਰ ਪਹਿਲਾਂ ਦਿੱਕਤ ਆਉਂਦੀ ਸੀ ਪਹਿਲਾਂ ਨਹੀਂ ਜਾਂਦਾ ਸੀਗਾ ਪਹਿਲਾਂ ਨਹੀਂ ਸੀ ਮੈਂ ਜਾਂਦਾ ਗਾ ਕਿਤੇ ਵੀ ਟਲਣਾ ਆਪਦੇ ਆਪ ਵੀ ਨਾ ਜਾਣਾ ਪਵੇ ਅੱਛਾ ਵੀ ਕੋਈ ਪਾਪਾ ਨੂੰ ਜਾਂ ਭਾਈ ਸਾਹਿਬ ਨੂੰ ਵੱਡੇ ਨੂੰ ਕਹਿਣਾ ਭਾਈ ਤੁਸੀਂ ਜਾਇਓ ਅਤੇ ਪਰ ਹੁਣ ਤਾਂ ਜੀ ਜਿੱਥੇ ਵੀ ਜਾਈਦਾ ਵੀ ਕਹੀ ਤਾਂ ਕੋਈ ਗੱਲ ਨਹੀਂ ਵੀ ਅੱਗੇ ਸਰੀਰ ਦੀ ਸਰੀਰ ਹੀ ਇਹੋ ਜਿਹਾ ਹੋ ਗਿਆ ਸੀਗਾ ਜੀ ਵੀ ਕੋਈ ਜਾਣ ਦਾ ਜੀ ਨਹੀਂ ਕਰਦਾ ਸੀਗਾ ਕਿਤੇ ਵੀ ਵੀ ਦੁਨੀਆਦਾਰੀ ਜਿਹੜੀ ਹੈਗੀ ਹੈ ਉਹ ਦੇਖ ਕੇ ਵੀ ਮਜ਼ਾਕ ਹੀ ਬਣਾਉਂਦੀ ਹੈਗੀ ਕਿਸੇ ਤਕਲੀਫ ਤਾਂ ਘੱਟ ਸਮਝਦੇ ਨੇ ਅਤੇ ਹੁਣ ਜਿੱਥੇ ਕਿੱਥੇ ਵੀ ਹੈਗਾ ਕਿ ਜਾਈਦਾ ਆਪ ਅਤੇ ਕੋਸ਼ਿਸ਼ ਕਰੀਦੀ ਵੀ ਜਾਇਆ ਜਾਵੇ ਆਪ ਚੰਗਾ ਫੀਲ ਕਰ ਹਾਂਜੀ ਹਾਂਜੀ ਬਹੁਤ ਵਧੀਆ ਫੀਲ ਕਰ ਤਾਂ ਦੋਸਤੋ ਸਾਹਿਲ ਨਾਲ ਤੁਸੀਂ ਗੱਲਬਾਤ ਕੀਤੀ 30 ਸਾਲ ਦੇ ਹੈਗੇ 161 ਕਿਲੋ ਭਾਰ ਸੀਗਾ ਔਰ ਮਿੰਨੀ ਗੈਸਟ੍ਰਿਕ ਬਾਈਪਾਸ ਦਾ ਇਹਨਾਂ ਦਾ ਜੋ ਡਾਕਟਰ ਅਮਿਤ ਸੂਦ ਸਾਹਿਬ ਨੇ ਇੱਕ ਨਵੀਂ ਜ਼ਿੰਦਗੀ ਦਿੱਤੀ ਓਪਰੇਸ਼ਨ ਕੀਤਾ ਤਾਂ ਉਸ ਤੋਂ ਬਾਅਦ 7-8 ਮਹੀਨੇ 'ਚ 50 ਕਿਲੋ ਭਾਰ ਘੱਟ ਗਿਆ ਹੋਰ ਦਿਨੋਂ ਦਿਨ ਘਟੇਗਾ ਪੂਰਾ ਜਿਸ ਤਰੀਕੇ ਦਾ ਇਹਨਾਂ ਨੂੰ ਖਾਣ ਪਾਣ ਦਾ ਔਰ ਇਹਨਾਂ ਨੂੰ ਫਿਜੀਕਲ ਫਿਟਨੈਸ ਦਾ ਦੱਸਿਆ ਉਹਨੂੰ ਪੂਰਾ ਫੋਲੋ ਕਰਦੇ ਨੇ ਜੇ ਤੁਹਾਨੂੰ ਵੀ ਕੋਈ ਤਕਲੀਫ ਹੋਵੇ ਤਾਂ ਡਾਕਟਰ ਅਮਿਤ ਸੂਦ ਸਾਹਿਬ ਨਾਲ ਤੁਸੀਂ ਜ਼ਰੂਰ ਰਾਬਤਾ ਕਾਇਮ ਕਰੋ ਇਹ ਪੂਰੇ ਪੰਜਾਬ 'ਚ ਜਿੱਥੇ ਕਹੋ ਹਰ ਸ਼ਹਿਰ 'ਚ ਅਵੇਲੇਬਲ ਹੈ ਹਰ ਸ਼ਹਿਰ 'ਚ ਲੋਕਾਂ ਦੀ ਤਕਲੀਫ ਦੂਰ ਕਰਦੇ ਨੇ ਸਾਹਿਲ ਤੁਸੀਂ ਸਾਡੇ ਨਾਲ ਇੰਨੀ ਗੱਲਬਾਤ ਕੀਤੀ ਆਪਣੀ ਤਕਲੀਫਾਂ ਬਾਰੇ ਆਪਣੀ ਹੁਣ ਨਵੀਂ ਜ਼ਿੰਦਗੀ ਬਾਰੇ ਦੱਸਿਆ ਤੁਹਾਨੂੰ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ